ਆਖ ਤੂੰ ਸਿਫਤ ਖੁਦਾਈ ਦੀ ਜੀ, ਸਾਹਿਬ ਬੇਪਰਵਾਹ ਬੇਅੰਤ ਮੀਤਾ। 14 ਤਬਕਾਂ ਦਾ ਬਾਦਸ਼ਾਹ ਹੋਇਆ ਹਜ਼ਰਤ, ਜਿਸ ਰੱਬ ਦੇ ਨਾਮ ਦਾ ਵਿਰਦ ਕੀਤਾ। ਅਜ਼ਾਜ਼ੀਲ ਨੇ ਹੁਕਮ ਨਾ ਮੰਨਿਆ ਸੀ, ਰੱਬ ਉਸ ਨੂੰ ਚਾਹੇ ਸ਼ੈਤਾਨ ਕੀਤਾ। ਕਰੋ ਆਜ਼ੀ ਰੱਬ ਕਬੂਲ ਪਾਵੇ, ਰੋਜ਼ ਹਸ਼ਰ ਦੇ ਮੁਕਬਲਾ ਮੰਨ ਲੀਤਾ। ਅਵਲ ਨਾਮ ਖੁਦਾਏ ਦਾ ਯਾਦ ਕਰਾਂ, ਪੜ੍ਹਾਂ ਲੱਖ ਵਾਰੀ ਮੈਂ ਬਿਸਮ ਅੱਲਾ। ਉਹ ਤਾਂ ਪਾਕ ਗਫਾਰ ਸੱਤਾਰ ਵੱਡਾ, ਜਿਹਦਾ ਨਾਂ 1000 ਤੇ ਇੱਕ ਅੱਲਾ। ਉਹਦੇ ਦੋਸਤੋਂ ਜਾਨ ਕੁਰਬਾਨ ਕਰਾਂ, ਜਿਹਦਾ ਨਾਮ ਹੈ ਬਨੀ ਰਸੂਲ ਅੱਲਾ। ਮਕਸਦ ਆਸ਼ਕੀ ਦੇ ਸਭ ਹੋਣ ਪੂਰੇ, ਮੁਕਬਲ ਮਿਲੇ ਜਾਂ ਕਰ ਸਾਨੂੰ ਆਪ ਅੱਲਾ। ਇਸ਼ਕ ਹੱਕ ਨੂੰ ਆਣ ਮਿਲਾਵਦਾਏ, ਇਸ ਇਸ਼ਕ ਦੇ ਵਾਰ ਨੇ ਜਾਈਏ ਜੀ। ਉੱਠੇ ਇਸ਼ਕ ਦੇ ਨੂੰ ਨਹੀਂ ਮੌਤ ਮਿਲੇ, ਤੇਗ ਇਸ਼ਕ ਦੀ ਮੂੰਹ ਮੂੰਹ ਖਾਈਏ ਜੀ। ਇਸ਼ਕ ਬਰਨ ਹੈ ਔਲੀਆਂ ਅੰਬੀਆਂ ਦਾ, ਮਜ਼ਾ ਇਸ਼ਕ ਦਾ ਫਕਰ ਥੀ ਪਾਈਏ ਜੀ। ਰਾਲੇ ਆਸ਼ਕਾਂ ਆਖਿਆ ਮੁਕਬਲੇ ਨੂੰ, ਸਾਨੂੰ ਹੀਰ ਦਾ ਇਸ਼ਕ ਸੁਣਾਈਏ ਜੀ। ਕਿਹਾ ਆਸ਼ਕਾਂ ਹੁਕਮ ਮਨਜ਼ੂਰ ਕੀਤਾ, ਕਿੱਸਾ ਹੀਰ ਤੇ ਰਾਂਝੇ ਦਾ ਜੋੜੀਏ ਜੀ। ਭੜਕੇ ਇਸ਼ਕ ਦੀ ਭਾਪ ਤੰਗ ਵਾਂਗੂ, ਮੂਲ ਜਲਦਿਆਂ ਅੰਗ ਨਾ ਮੋੜੀਏ ਜੀ। ਕੁਝ ਮਰਨ ਕਬੂਲ ਹੈ ਆਸ਼ਕਾਂ ਨੂੰ, ਨਿਉ ਲਾਏ ਕੇ ਮੂਲ ਨਾ ਤੋੜੀਏ ਜੀ। ਮੁਕਬਲ ਗੱਲ ਕੀਤੀ ਸਾਡੇ ਹੱਡ ਪਈ, ਗਲ ਪਈ ਨੇ ਵਾਵਣੀ ਲੋੜੀਏ ਜੀ। ਸਾਨੂੰ ਪੱਕਿਆਂ ਕੱਲਿਆਂ ਯਾਦ ਆਇਆ, ਜੀ ਲੋਚਦਾ ਮੇਲਾਂ ਸਹੇਲੀਆਂ ਨੂੰ। ਕਾਈ ਗੱਲ ਲੋੜੀਂਦਾ ਇਸ਼ਕ ਸੰਜਾਂ, ਮਨ ਮਾਨੀਆਂ ਗਰਭਗਹੇਲੀਆਂ ਨੂੰ। ਸਾਡੀ ਆਸ ਦੀ ਬੇਨਤੀ ਅੱਗੇ ਤੇਰੇ, ਰੱਬਾ ਮੇਲ ਸਾਡਿਆਂ ਬੇਲੀਆਂ ਨੂੰ। ਮੁਕਬਲ ਬਾਜ ਪੇ ਆ ਰਿਆਂ ਦੋਸਤਾਂ ਦੇ, ਭੁਲਾਨੀਆਂ ਮਹਿਲ ਹਵੇਲੀਆਂ ਨੂੰ। ਮੇਰੀ ਸ਼ਾਇਰੀ ਤਦੋਂ ਕਬੂਲ ਹੋਈ, ਜਦੋਂ ਰੱਬ ਦਾ ਨਾਂ ਤੇ ਆਇਆ ਮੈਂ। ਰੂਹ ਪਾਕ ਰਸੂਲ ਮਕਬੂਲ ਦੇ ਨੂੰ, ਦਮ ਦਮ ਦਰੂਦ ਪਹੁੰਚਾਇਆ ਮੈਂ। ਅਬੂ ਬਕਰ ਤੇ ਉਮਰ ਉਸਮਾਨ ਅਲੀ, ਅੱਗੇ ਚੌਹਾਂ ਦੇ ਸੀਸ ਨੇ ਵਾਇਆ ਮੈਂ। ਮੁਕਬਲ ਹੀਰ ਤੇ ਰਾਂਝੇ ਦਾ ਸਭ ਕਿੱਸਾ, ਰੋ ਰੋ ਆਹੀ ਦੇ ਨਾਲ ਬਣਾਇਆ ਮੈਂ।